या मह अमृत ज्ञान है, माणक भगत बैराग, श्री गुरु ग्रंथ साहिब उदत, बंदो कर अनुराग, श्री गुर शब्द कमाए जिन, जीते पंच विकार, तिन संतन को बंदना, सिर चरणन पर तार, कहा बुद्ध प्रभु तुच्छ हमारी, वर्ण सकह महिमा जो तुहारी, हम न सकत कर सिफत तुम्हारी, आप ले हो तुम कथा सुधारी, सुख टल गुर सेविया, अहनस सहज सुभाए, दर्शन परसै गुरु कै, जन्म मरण दुख जाए। गुरु प्यारे गुरु सवारी साध संत जी, जुगो जुग अटल गुरता गति ते शुभाए मान, दसां पातशाहियां दी आत्मक जोत, धन धन साहिब श्री गुरु ग्रंथ साहिब महाराज, अकाल पुरख स्वरूप गुरबाणी गुरु दी महान कृपा रहमत दा सदका, गुरद्वारा शहीद बाबा निहाल सिंह जी, संत बाबा हरनाम सिंह जी, नगर तलन विखे बड़े प्यार दे नाल सजे हुए दीवान विच हाजरियां भर रहे हैं। सतगुरु जी की मेहर दा सदका, जो आपां नेता प्रति लड़ीवार इतिहास की कथा सरवण करते हाँ, रल मिल के बाबाणियां कहानियां पुत सपुत करेन, अपने वड्डियां वडेरियां दियां, अपने गुरु पीरां पुरखियां दियां कथा कहानियां नूं सांझियां करना, इह लायक पुत्तरां दा लायक औलाद दा कर्म हुंदा है। गरीब नवाज सच्चे पातशाह कृपा करन, लड़ीवार कथा दशमेश पिता जी का पवित्र जीवन, सतगुरु साहब जी श्री दमदमा साहब की धरती मालवे की धरती के उत्ते विचर के बेअंत संगतां नूं तार रहे हन, जगह जगह के उत्ते जाके वक् वक् लोकां नूं सतगुरु जी ने अधिकारियां नूं तारिया, और अण अधिकारी जिहड़े सन जिन्हां ने गुरु घर दे नाल खुटियाई कीती, चंगा नहीं कीता, माड़ा बोलिया, गुरु घर दा बुरा चितविया, उन्हां नूं सजावां वी सतगुरु साहिब जी ने दित्तियां। मालवे दी धरती दे उत्ते बेअंत कौतक वरताए, बेअंत बख्शिशां मालवे नूं कीतियां, आपां पिछे सुणिया भाई डल्ला सतगुरु साहिब जी दे बचन मन के सिंघ सज के भाई डल सिंघ बणिया, नाल उसदी फौज ने भी अमृत छकिया, सतगुरु सच्चे पातशाह जी ने बेअंत कलमा घड़ के अपने कोल रखियां, पुछण ते दस्या भाई इस मालवे दी धरती ते मेरे बेअंत सिख विद्वान गुणी जन होणगे, लेखक बणनगे, महाराजे ते अनपढ़ लोग मोटी मत दे
मालक है। इन्हां विच विद्वान किथे? महाराज कहिंदे भाई विद्या का बहुत प्रवाह चलेगा, यह गुरु की काशी होएगी, विद्या का महान केंद्र बनेगा, इत्थों ही बहुत विद्वान जन कथावाचक गुणी ज्ञानी लेखक पैदा होणगे। उन्हां वास्ते मैं एक कलमा कढ़ के रखी है, बेअंत अमृत तैयार करवा के कड़ाहियां दे कड़ाहे गुरु सर सरोवर दे विच सतगुरु साहिब जी ने पाउणे, भाई डल्ला और संगतां दे नाल दमदमा साहिब उच्ची जगह दे उत्ते बैठ के वचन करने कि आओ देखो सामने कणक दे खेत खड़े हुए दिखाई दे रहे हैं। आख्या महाराज इत्थे तां मोठ बाजरी हुंदी है, ਐਵੇਂ ਤੁਹਾਨੂੰ ਝਾੜਜਾਂ ਦਾ ਭੁਲੇਖਾ ਪੈ ਰਿਹਾ ਕਿ ਇਹ ਕਣਕ ਕਣਕ ਹੈ। ਨਾਲੇ ਮਹਾਰਾਜ ਇਹੋ ਜਿਹੇ ਵਚਨ ਨਾ ਕਰੋ, ਜੇ ਇੱਥੇ ਕਣਕ ਕਮਾਦ ਕਪਾਹਾਂ ਇੰਨੀਆਂ ਵਧੀਆ ਫਸਲਾਂ ਹੋਣ ਲੱਗ ਪਈਆਂ, ਤੁਰਕਾਂ ਨੇ ਸਾਨੂੰ ਇੱਥੇ ਰਹਿਣ ਥੋੜ੍ਹੀ ਦੇਣਾ, ਉਜਾੜ ਦੇਣਗੇ, ਗੁਲਾਮ ਬਣਾ ਲੈਣਗੇ, ਸਾਨੂੰ ਉਹਨਾਂ ਦਾ ਹਾਲਾ ਭਰਨਾ ਪਿਆ ਕਰੇਗਾ, ਔਰੰਗਜ਼ੇਬ ਦੇ ਸੂਬਿਆਂ ਨੇ ਹਮਲਾ ਕਰ ਦੇਣਾ ਇਸ ਜਗ੍ਹਾ 'ਤੇ। ਸਤਿਗੁਰੂ ਜੀ ਚੁੱਪ ਕਰ ਰਹੇ ਉਹਨਾਂ ਦੀ ਮੱਤ ਵੇਖ ਕੇ ਕਿ ਮੈਂ ਇਹਨਾਂ ਦਾ ਭਲਾ ਕਰਨਾ ਚਾਹੁੰਦਾ ਹਾਂ ਪਰ ਇਹਨਾਂ ਨੂੰ ਆਪਣਾ ਭਲਾ ਪਾਉਂਦਾ ਨਹੀਂ ਹੈ। ਫਿਰ ਵਚਨ ਕੀਤੇ ਕੁਝ ਦਿਨ ਰੁਕ ਕੇ, ਦੇਖੋ ਕਮਾਦ ਦੇ ਖੇਤ ਇਹ ਕਿੰਨੇ ਮਿੱਠੇ ਗੰਨੇ ਹੋਣਗੇ, ਇਹਨਾਂ ਵਿੱਚੋਂ ਕਿੰਨਾ ਮਿੱਠਾ ਰਸ ਪੈਦਾ ਹੋਏਗਾ ਔਰ ਸਵਾਦਲੇ ਪਦਾਰਥ ਇਹਨਾਂ ਨਾਲ ਬਣਨਗੇ, ਘਰਾਂ ਵਿੱਚ ਤੁਸੀਂ ਵਰਤੋਗੇ। ਨਾ ਮਹਾਰਾਜ ਕਮਾਦ ਨਹੀਂ, ਇਹ ਤਾਂ ਆਪ ਜੀ ਨੇ ਕਿਰਪਾ ਕਰਕੇ ਜਿਹੜਾ ਮੀਂਹ ਪਵਾ ਦਿੱਤਾ ਨਾ, ਉਹਦੇ ਨਾਲ ਘਾਹ ਕੱਖ ਕੰਡੇ ਸਰਕੜਾ ਇਹ ਬਹੁਤ ਉੱਚੇ ਉੱਚੇ ਹੋ ਗਏ ਆ, ਤੁਹਾਨੂੰ ਭੁਲੇਖਾ ਪੈਂਦਾ। ਸਤਿਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹੋਰ ਵੀ ਬੇਅੰਤ ਬਖਸ਼ਿਸ਼ਾਂ ਕੀਤੀਆਂ, ਪਰ ਭਾਈ ਡੱਲਾ ਔਰ ਨਾਲ ਦੇ ਬਰਾੜ ਜੱਟਾਂ ਨੇ ਸਤ ਵਚਨ ਰੱਖਿਆ। ਗੁਰੂ ਸਾਹਿਬ ਕਹਿੰਦੇ ਭਾਈ ਅਸੀਂ ਸਰਹੰਦ ਦੀ ਧਰਤੀ ਵਾਲੇ ਪਾਸਿਓਂ ਆਏ ਹਾਂ, ਬੜੀ ਸਰਸਬਜ਼ ਜ਼ਮੀਨ ਹੈ, ਉਹ ਧਰਤੀ ਦਾ ਟੁਕੜਾ ਅੱਜ ਇੱਥੇ ਲਾ ਦੇਣਾ ਸੀ, ਸਭ ਕੁਝ ਅੱਜ ਇੱਥੇ ਹੋ ਜਾਣਾ ਸੀ, ਕਣਕ ਕਮਾਦ ਕਪਾਹਾਂ ਦੇ ਖੇਤ ਫਲਾਂ ਦੇ ਬਾਗ ਪਾਣੀ ਦੀਆਂ ਨਹਿਰਾਂ ਸਭ ਕੁਝ ਅੱਜ ਇੱਥੇ ਹੋ ਜਾਣਾ ਸੀ, ਪਰ ਤੁਸੀਂ ਸੱਤ ਵਚਨ ਨਹੀਂ ਆਖਿਆ, ਇਹ ਹੋਵੇਗਾ ਤਾਂ ਸਭ ਕੁਝ ਮਾਲਵਾ ਮਾਲੋ ਮਾਲ ਤਾਂ ਹੋਵੇਗਾ ਪਰ ਹੁਣ ਵਕਤ ਲੱਗੇਗਾ, ਸਨੇ ਸਨੇ ਹੌਲੀ ਹੌਲੀ ਹੋਵੇਗਾ। ਇਤਿਆਦਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਵਚਨ ਕੀਤੇ, ਮਾਲਵੇ ਦੀ ਧਰਤੀ ਦੇ ਉੱਤੇ ਬੇਅੰਤ ਅੰਮ੍ਰਿਤ ਸੰਚਾਰ ਕਰਕੇ ਸਤਿਗੁਰੂ ਜੀ ਨੇ ਸਿੰਘ ਸਜਾਏ ਔਰ ਖਾਲਸਾ ਜੀ ਅਸੀਂ ਉਸ ਕਲਗੀ ਧਰ ਪਿਤਾ ਜੀ ਦੇ ਪੁੱਤਰ ਹਾਂ ਜਿਸ ਨੇ ਸਾਨੂੰ ਆਪਣਾ ਨਿੱਜ ਸਰੂਪ ਬਖਸ਼ਿਸ਼ ਕੀਤਾ ਹੈ। ਆਪਾਂ ਧਰਮਾਂ ਦਾ ਇਤਿਹਾਸ ਪੜ੍ਹਦੇ ਹਾਂ ਪਰ ਕੀ ਕਿਸੇ ਧਰਮ ਦੇ ਮੁਖੀ ਨੇ ਆਪਣੇ ਚੇਲਿਆਂ ਨੂੰ ਆਪਣੇ ਪੈਰੋਕਾਰਾਂ ਨੂੰ ਆਪਣੇ ਵਰਗਾ ਸਰੂਪ ਦਿੱਤਾ ਹੈ? ਕਿਸੇ ਵੀ ਧਰਮ ਦੇ ਰਹਿਬਰ ਦੇ ਵੱਲ ਮੁਖੀ ਪੀਰ ਗੁਰੂ ਭਗਵਾਨ ਦੇ ਵੱਲ ਨਜ਼ਰ ਮਾਰ ਕੇ ਦੇਖ ਲਓ ਤੇ ਉਹਨਾਂ ਨੂੰ ਮੰਨਣ ਵਾਲਿਆਂ ਵੱਲ ਵੇਖ ਲਓ ਕਿ ਉਹਨਾਂ ਦਾ ਚਿਹਰਾ ਮੋਹਰਾ ਆਪਣੇ ਗੁਰੂਆਂ ਨਾਲ ਮਿਲਦਾ ਹੈ? ਆ ਦੇਵੀ ਦੇ ਭਗਤ ਬਹੁਤ ਸਾਰੇ ਪੂਜਦੇ ਹੈ, ਮਾਤਾ ਦੇ ਭਗਤ ਬਹੁਤ ਨੇ, ਕੀ ਉਹਨਾਂ ਨੇ ਦੇਵੀ ਵਾਲਾ ਸਰੂਪ ਧਾਰਨ ਕੀਤਾ? ਇਹ ਤੇ ਗੁਰੂ ਕਾ ਖਾਲਸਾ ਹੀ ਹੈ, ਜਿਸ ਤਰ੍ਹਾਂ ਦਾ ਸਰੂਪ ਸਤਿਗੁਰੂ ਸਾਹਿਬ ਜੀ ਦਾ ਉਸੇ ਤਰ੍ਹਾਂ ਦਾ ਸਤਿਗੁਰੂ ਨੇ ਆਪਣੇ ਸਿੱਖਾਂ ਨੂੰ ਬਖਸ਼ਿਸ਼ ਕੀਤਾ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਾਂ ਕਰੋ ਨਿਵਾਸ, ਖਾਲਸਾ ਮੇਰੋ ਮੁੱਖ ਹੈ ਅੰਗਾ, ਹਾਂ ਖਾਲਸੇ ਕੇ ਸਤ ਸਤ ਸੰਗਾ। ਔਰ ਵਚਨ ਕੀਤਾ ਜਿੱਥੇ ਪੰਜ ਤਿਆਰ ਵਾਰ ਤਿਆਰ ਅਮਰਧਾਰੀ ਸਿੰਘ ਰਹਿਤ ਮਹਿਤ ਵਿੱਚ ਪ੍ਰਪੱਕ ਹੋਣਗੇ, ਉਹਨਾਂ ਵਿੱਚ ਮੈਂ ਖੁਦ ਹਾਜ਼ਰ ਹੋਵਾਂਗਾ, ਸਿੰਘ ਪੰਚਨ ਮੈਂ ਮੇਰੋ ਵਾਸਾ। ਰਹਿਤ ਬਹਿਤ ਜੈ ਪੰਚੋ ਮਿਲੈ ਮਮ ਸਰੂਤ ਤਹਿ ਜਾਨੋ ਭਲੈ। ਜਿੱਥੇ ਰਹਿਤ ਬਹਿਤ ਵਿੱਚ ਤਿਆਰ ਵਾਰ ਤਿਆਰ ਗੁਰਬਾਣੀ ਪੜ੍ਹਨ ਵਾਲੇ ਪੰਜ ਸਿੱਖ ਮਿਲਣ, ਉਹਨਾਂ ਨੂੰ ਮੇਰਾ ਹੀ ਸਰੂਪ ਕਰਕੇ ਜਾਣਣਾ। ਇਉਂ ਸਤਿਗੁਰ ਸੱਚੇ ਪਾਤਸ਼ਾਹ ਜੀ ਮਾਲਵੇ ਦੀ ਧਰਤੀ ਦੇ ਉੱਤੇ ਆਪਣਾ ਖਾਸ ਰੂਪ ਖਾਲਸਾ ਸਜਾ ਰਹੇ ਹੈ, ਬੇਅੰਤ ਬਖਸ਼ਿਸ਼ਾਂ ਕਰ ਰਹੇ ਹੈ, ਵੱਖ ਵੱਖ ਜਗ੍ਹਾ ਦੇ ਉੱਤੇ ਜਾ ਕੇ ਧਰਤੀ ਦੇ ਚਰਨ ਪਾ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਟੁਕੜਿਆਂ ਨੂੰ ਪਵਿੱਤਰ ਕਰ ਰਹੇ ਹੈ, ਉਹਨਾਂ ਥਾਵਾਂ ਨੂੰ
थावां थावां दे उत्ते सतगुरु साहिब महाराज सच्चे पातशाह जी गए। अज भी मालवे दे विच सतगुरु गुरु गोबिंद सिंह साहिब महाराज जी दीआं बहुत इतिहासक थां है। जगह जगह दे उत्ते चप्पे चप्पे नूं सतगुरु जी ने पवित्र कीता है। सो इत्थों तक आपां इतिहास जिहड़ा सुण लिया सी, अगे जिवें सतगुरु साहिब जी दा इतिहास आ रिहा है बड़े प्यार दे नाल सतगुरु साहिब जी दे इतिहास दी सांझ आपां पाउणी है, रल मिल के सतगुरु जी दा गुणगान करना है। मैं बेनती करांगा कि महापुरखां दे इस अस्थान दे उत्ते, शहीदां सिंघां दे अस्थान दे उत्ते बेअंत संगतां आउंदियां है दर्शन करके चले जांदे ने, और कई परिवार इत्थे आउंदे है, कुछ कुछ दिन रह के भी सेवा करदे है, कमरियां दे विच रहिंदे है, जदों समां मिलदा सेवा करदे है। ਕਈਆਂ ਨੇ ਅਖੰਡ ਪਾਠ ਸਾਹਿਬ ਦੀ ਸੇਵਾ ਲਈ ਹੁੰਦੀ ਹੈ, ਪਰਿਵਾਰਾਂ ਸਮੇਤ ਆਉਂਦੇ ਆ, ਰਿਸ਼ਤੇਦਾਰਾਂ ਸਮੇਤ ਆਉਂਦੇ ਆ, ਪਰ ਵੇਖਣ ਵਿੱਚ ਬਹੁਤਾ ਆਉਂਦਾ ਹੈ ਕਿ ਆਏ ਤਾਂ ਗੁਰੂ ਘਰ ਦੀ ਸੇਵਾ ਕਰਨਾ ਹੈ ਪਰ ਕਮਰਿਆਂ ਦੇ ਵਿੱਚ ਹੀ ਬੈਠ ਕੇ ਉੱਥੇ ਹੀ ਭੋਜਨ ਪ੍ਰਸ਼ਾਦਾ ਛਕੀ ਜਾਣਾ, ਕਦੇ ਚਾਹ ਲੈ ਗਏ, ਕਦੇ ਦੁੱਧ ਲੈ ਗਏ, ਪ੍ਰਸ਼ਾਦਾ ਲੈ ਗਏ। ਠੀਕ ਹੈ ਵੀ ਕਈ ਵਾਰ ਕਈ ਨਹੀਂ ਜਾ ਸਕਦੇ ਹੁੰਦੇ ਗੁਰੂ ਕੇ ਲੰਗਰ ਤੱਕ, ਉਹ ਚਲੋ ਖੈਰ ਕੋਈ ਐਡਾ ਵੱਡਾ ਮਸਲਾ ਨਹੀਂ ਹੈ, ਪਰ ਉੱਥੇ ਹੀ ਖਾ ਕੇ ਉੱਥੇ ਹੀ ਸੁੱਤੇ ਰਹਿਣਾ, ਉੱਥੇ ਹੀ ਹਾਹਾ ਹੂ ਕਰੀ ਜਾਣਾ, ਦੁਨਿਆਵੀ ਗੱਲਾਂ ਹੀ ਮਾਰੀ ਜਾਣੀਆਂ ਜਾਂ ਆਪਣੇ ਰਿਸ਼ਤੇਦਾਰਾਂ ਦੀਆਂ ਚੁਗਲੀਆਂ ਕਰੀ ਜਾਣੀਆਂ, ਇਹ ਬਾਤ ਜਿਹੜੀ ਹੈ ਇਹ ਗੁਰੂ ਘਰ ਵਿੱਚ ਰਹਿ ਕੇ ਚੰਗੀ ਨਹੀਂ। ਇੱਕ ਦੋ ਦਿਨ ਤਾਂ ਮਸਾਂ ਸਮਾਂ ਮਿਲਦਾ ਹੈ ਦੁਨਿਆਵੀ ਧੰਦਿਆਂ ਦੇ ਵਿੱਚੋਂ ਸਮਾਂ ਕੱਢ ਕੇ ਗੁਰੂ ਘਰ ਆਉਣ ਦਾ, ਅਤੇ ਉਹੀ ਸਮਾਂ ਕਮਰਿਆਂ ਵਿੱਚ ਬਹਿ ਕੇ ਸੌ ਕੇ ਮੋਬਾਈਲ ਫੋਨ ਦੇਖ ਦੇਖ ਕੇ ਜਾਂ ਸਿਰਫ ਗੁਰੂ ਘਰ ਦੇ ਵਿੱਚ ਸੋਹਣਾ ਪਾਰਕ ਪ੍ਰਬੰਧਕਾਂ ਨੇ ਬਣਾ ਦਿੱਤਾ, ਉੱਥੇ ਬਹਿ ਕੇ ਫੋਟੋਆਂ ਖਿੱਚ ਖਿੱਚ ਕੇ ਸਮਾਂ ਲੰਘਾ ਦਿੱਤਾ, ਅਤੇ ਗੁਰੂ ਘਰ ਸੇਵਾ ਨਾ ਕੀਤੀ, ਗੁਰਬਾਣੀ ਨਾ ਸੁਣੀ, ਕਥਾ ਦੇ ਵਿੱਚ ਹਾਜ਼ਰੀ ਨਾ ਭਰੀ, ਸਾਨੂੰ ਪਤਾ ਹੀ ਨਾ ਲੱਗਿਆ ਗੁਰੂ ਘਰ ਦੇ ਵਿੱਚ ਮੁੱਖ ਸਰਗਰਮ ਜਾਂ ਚੱਲ ਕੀ ਰਹੀ ਹੈ, ਅਤੇ ਫਿਰ ਸਾਡੇ ਨਾਲ ਉਹ ਮਾੜੇ ਭਾਗਾਂ ਵਾਲਾ ਕੋਈ ਨਹੀਂ ਹੋਵੇਗਾ। ਵੱਡਿਆਂ ਭਾਗਾਂ ਨਾਲ ਗੁਰੂ ਘਰ ਵਿੱਚ ਆਉਣ ਦਾ ਸਮਾਂ ਮਿਲਦਾ ਹੈ, ਪਰ ਆ ਕੇ ਇੱਥੇ ਸਮੇਂ ਨੂੰ ਵਿਅਰਥ ਕਵਾ ਦੇਣਾ, ਕਮਰਿਆਂ ਵਿੱਚ ਬਹਿ ਕੇ ਸੌ ਕੇ, ਤਾਂ ਉਹ ਸਮਾਂ ਵੀ ਸਾਡਾ ਕਿਸੇ ਲੇਖੇ ਦੇ ਵਿੱਚ ਨਹੀਂ ਹੈ। ਉਮਰ ਉਮਰਾਂ ਵਿੱਚ ਲੇਖੇ ਦੇ ਜੋ ਯਾਦ ਸਾਈਂ ਵਿੱਚ ਗੁਜ਼ਰੇ ਪੈਂਦੀ ਮੁਜਰੇ, ਨਹੀਂ ਤਾਂ ਸਾਨੂੰ ਹਾਸਲ ਕੀ ਹੈ ਵਿੱਚ ਇਸ ਨੀਲੇ ਗੁਜਰੇ ਸਾਂਝ ਤੇ ਫਜਰੀ। ਜਿਹੜਾ ਸਮਾਂ ਪਿਆਰੇ ਦੀ ਯਾਦ ਵਿੱਚ, ਪਰਮੇਸ਼ਰ ਦੀ ਯਾਦ ਵਿੱਚ ਬਤੀਤ ਹੋ ਜਾਵੇ, ਉਹ ਸਮਾਂ ਸਾਡਾ ਸੁਹਾਵਣਾ ਹੁੰਦਾ ਹੈ, ਉਹ ਸਮਾਂ ਸਾਡਾ ਸਫਲਾ ਹੁੰਦਾ ਹੈ। ਵਿਸ਼ੇਸ਼ ਬੇਨਤੀ ਕਰਾਂਗਾ ਜਿਹੜੀ ਸੰਗਤ ਹਾਲੇ ਵੀ ਕੋਈ ਕਮਰਿਆਂ ਦੇ ਵਿੱਚ ਬੈਠੇ ਹੈ, ਆਵਾਜ਼ ਸਪੀਕਰ ਦੀ ਸਾਰੇ ਜਾਂਦੀ ਹੋਏਗੀ, ਪਿਆਰ ਦੇ ਨਾਲ ਬੇਨਤੀ ਪ੍ਰਵਾਨ ਕਰਕੇ ਜ਼ਰੂਰ ਜਿੰਨਾ ਸਮਾਂ ਬੈਠ ਸਕਦੇ ਹੋ ਸਤਿਗੁਰੂ ਸਾਹਿਬ ਜੀ ਦੀ ਮਹਿਮਾ ਨੂੰ ਸੁਣੀਏ, ਸਤਿਗੁਰੂ ਦਾ ਇਤਿਹਾਸ ਸਾਨੂੰ ਪਤਾ ਲੱਗੇ। ਮੈਂ ਇਸ ਕਰਕੇ ਨਹੀਂ ਤੁਹਾਨੂੰ ਆਵਾਜ਼ਾਂ ਮਾਰ ਕੇ ਬੁਲਾ ਰਿਹਾ ਕਿ ਤੁਸੀਂ ਆਓਗੇ, ਕੁਝ ਨਾ ਕੁਝ ਭੇਟਾ ਰੱਖੋਗੇ, ਨਹੀਂ ਤੁਸੀਂ ਸੁਣ ਲਓ ਗੁਰੂ ਦਾ ਸ਼ਬਦ, ਇਹੀ ਬਹੁਤ ਵੱਡੀ ਭੇਟਾ ਹੈ। ਔਰ ਕਥਾ ਕਰਨ ਦਾ ਮਨੋਰਥ ਸਿਰਫ ਮਾਇਆ ਕਮਾਉਣਾ, ਕੀਰਤਨ ਕਰਨ ਦਾ ਮਨੋਰਥ ਸਿਰਫ ਪੈਸਾ ਕਮਾਉਣਾ ਨਹੀਂ ਹੁੰਦਾ। ਖਾਲਸਾ ਜੀ ਹਰ ਇੱਕ ਸੇਵਕ ਦੀ, ਹਰ ਇੱਕ ਸੇਵਾਦਾਰ ਦੀ, ਹਰ ਇੱਕ ਪ੍ਰਚਾਰਕ ਦੀ ਆਪੋ ਆਪਣੀ ਭਾਵਨਾ ਹੁੰਦੀ ਹੈ, ਕਿਸੇ ਦੀ ਥੋੜ੍ਹੀ, ਕਿਸੇ ਦੀ ਬਹੁਤੀ, ਪਰ ਹਰ ਇੱਕ ਪ੍ਰਚਾਰਕ ਇਹ ਜ਼ਰੂਰ ਸੋਚਦਾ ਹੈ ਕਿ ਮੈਂ ਇਸ ਮੰਚ ਦੇ ਉੱਤੇ ਬੈਠ ਕੇ, ਇਸ ਸਟੇਜ ਦੇ ਉੱਤੇ ਬਹਿ ਕੇ ਜੋ ਸਤਿਗੁਰੂ ਜੀ ਦੇ ਵਚਨ ਬੋਲ ਰਿਹਾ ਹਾਂ, ਕਿਉਂਕਿ ਇੱਥੇ ਕੋਈ ਆਪਣੇ ਕੋਲੋਂ ਨਹੀਂ ਬੋਲ ਸਕਦਾ, ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀ, ਜੋ ਕੁਝ ਕਿਹਾ ਜਾ ਰਿਹਾ ਹੈ ਉਹ ਵਾਹਿਗੁਰੂ ਦੇ ਹੁਕਮ ਵਿੱਚ ਕਿਹਾ ਜਾ ਰਿਹਾ ਹੈ, ਇਸ ਕਰਕੇ ਸਤਿਗੁਰੂ ਜੀ ਦੇ ਹੁਕਮ ਨੂੰ ਮੰਨਦਿਆਂ ਹੋਇਆ, ਆਵਹੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੋ ਸੱਚੀ ਬਾਣੀ, ਬਾਣੀ ਤਾਂ ਗਾਵਹੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਸਾਰੇ ਪਿਆਰ ਦੇ ਨਾਲ ਜਿੰਨਾ ਜਿੰਨਾ ਕੁ ਸਮਾਂ ਬੈਠ ਸਕਦੇ ਹੋ, ਜਿੰਨਾ ਸਮਾਂ ਲਾ ਦਿਓਗੇ ਓਨਾ ਹੀ ਲੇਖੇ ਵਿੱਚ ਹੈ, ਸਾਰੀ ਸੰਗਤ ਆ ਕੇ ਬੈਠਿਆ ਕਰੋ, ਸਤਿਗੁਰੂ ਦੇ ਦਰਬਾਰ ਦੀਆਂ ਹਾਜ਼ਰੀਆਂ ਭਰਿਆ ਕਰੋ, ਆਓ ਪਿਆਰ ਦੇ ਨਾਲ, ਜਿਵੇਂ ਸਤਿਗੁਰੂ ਜੀ ਦਾ ਸੋਹਣਾ ਸੁੰਦਰ ਇਤਿਹਾਸ ਆ ਰਿਹਾ ਹੈ, ਬੜੇ ਪਿਆਰ ਦੇ ਨਾਲ ਸਰਵਣ ਕਰਕੇ ਆਨੰਦ ਮਾਣੀਏ ਜੀ। ਸ਼੍ਰੀ ਵਾਹਿਗੁਰੂ ਸਾਹਿਬ ਜੀ ਦੁਆਰਾ
ਇੱਕ ਦਿਨ ਲੈ ਕੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਇੱਕ ਦਿਨ ਦੀਵਾਨ ਸਜਿਆ ਹੋਇਆ ਦਮਦਮਾ ਸਾਹਿਬ ਦੀ ਧਰਤੀ ਤੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਦੀਵਾਨ ਵਿੱਚ ਸਜੇ ਬੈਠੇ ਹਨ। ਉਸ ਵੇਲੇ ਸੰਗਤ ਦੇ ਵਿੱਚ ਬਾਹਰੋਂ ਕੋਈ ਦਸਤ ਸਿੰਘ ਚੱਲ ਕੇ ਸਤਿਗੁਰੂ ਸਾਹਿਬ ਜੀ ਦੇ ਪਾਸ ਆਏ, ਬੰਦਨ ਕਰਕੇ ਨਮਸਕਾਰ ਕਰਕੇ ਸਤਿਗੁਰੂ ਜੀ ਨੂੰ ਮੱਥਾ ਟੇਕ ਕੇ ਇਹ ਦਸਤ ਸਿੰਘ ਜਿਹੜੇ ਆਏ ਸਨ ਸਤਿਗੁਰੂ ਜੀ ਦੇ ਦਰਬਾਰ ਵਿੱਚ ਸਜ ਕੇ ਬਹਿ ਗਏ ਤੇ ਇਹਨਾਂ ਨੇ ਗਾਥਾ ਸਮਾਚਾਰ ਖਬਰ ਜਿਹੜੀ ਇਹਨਾਂ ਨੇ ਕੋਈ ਸੁਣੀ ਸੀ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਤੇ ਸੰਗਤ ਨੂੰ ਸੁਣਾ ਕੇ ਕਹਿਣ ਲੱਗੇ। ਕਹਿਣ ਲੱਗੇ ਮਹਾਰਾਜ ਸੱਚੇ ਪਾਤਸ਼ਾਹ ਜਿਹੜਾ ਕੋਟ ਕਪੂਰੇ ਦਾ ਮੁਖੀ ਕੋਟ ਕਪੂਰੇ ਦਾ ਰਾਜਾ ਕਪੂਰਾ ਨਾ ਉਹਨੂੰ ਮਾਰ ਦਿੱਤਾ ਹੈ, ਕਿਸੇ ਕਿਸੇ ਉਹਦਾ ਕਤਲ ਕਰ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਉਹ ਸੱਚ ਸੱਚ ਦੱਸ ਦਿੱਤਾ ਜਿਵੇਂ ਹੋਇਆ ਵਰਤਿਆ ਸੀ ਜਿਵੇਂ ਇਹਨਾਂ ਨੂੰ ਖਬਰ ਪਤਾ ਸੀ। ਭਾਈ ਡੱਲਾ ਜਿਹੜਾ ਅੰਮ੍ਰਿਤ ਛਕ ਕੇ ਡੱਲ ਸਿੰਘ ਸੱਜ ਚੁੱਕਿਆ ਸੀ ਉਹ ਵੀ ਸਤਿਗੁਰੂ ਸਾਹਿਬ ਜੀ ਦੇ ਕੋਲ ਬੈਠਾ ਸੀ। ਉਸਨੇ ਬੁੱਝਣਾ ਕੀਤਾ ਪੁੱਛਿਆ ਜਾਣਨਾ ਚਾਹਿਆ ਵੀ ਸਾਰਾ ਵਰਤਾਂਤ ਹੋਇਆ ਕਿਵੇਂ ਹੈ, ਕਪੂਰੇ ਦੀ ਮੌਤ ਕਿਵੇਂ ਹੋਈ ਇਹ ਜਾਣਨਾ ਚਾਹਿਆ। ਸਿੱਖਾਂ ਨੂੰ ਕਹਿਣ ਲੱਗਾ ਕਹਿੰਦਾ ਭਾਈ ਸਾਹਿਬ ਤੁਸੀਂ ਇਕੱਲਾ ਇਹ ਨਾ ਕਹੋ ਵੀ ਕਪੂਰੇ ਦੀ ਮੌਤ ਹੋ ਗਈ, ਉਹ ਕਪੂਰੇ ਦੀ ਮੌਤ ਹੋਈ ਕਿਵੇਂ, ਕਿਹਨੇ ਉਸਨੂੰ ਮਾਰਿਆ, ਇਹ ਸਾਰਾ ਪ੍ਰਸੰਗ ਸਾਰੀ ਵਾਰਤਾ ਦੱਸੋ। ਕਪੂਰੇ ਨੇ ਕਿਹਦੇ ਨਾਲ ਜੰਗ ਕੀਤੀ, ਕਿਹਦੇ ਨਾਲ ਉਹਦੀ ਲੜਾਈ ਹੋਈ, ਕਿਵੇਂ ਮਾਰਿਆ ਗਿਆ। ਉਸ ਵੇਲੇ ਜਦੋਂ ਭਾਈ ਡੱਲ ਸਿੰਘ ਦੀ ਇਹ ਗੱਲ ਸੁਣੀ ਉਹ ਜਿਹੜੇ ਦਸਤ ਸਿੰਘ ਆਏ ਸੀ ਖਬਰ ਦੇਣ ਵਾਲੇ ਨੇ ਉਸ ਵੇਲੇ ਦੱਸਿਆ ਕਹਿੰਦੇ ਜੀ ਢਿੱਲਵਾਂ ਨਗਰ ਹੈ ਨਾ ਜਿਹੜਾ ਉਸ ਢਿੱਲਵਾਂ ਨਗਰ ਦੇ ਵਿੱਚ ਬਹੁਤ ਭਾਰੀ ਮੇਲਾ ਲੱਗਿਆ ਹੋਇਆ ਸੀ ਤੇ ਮੇਲੇ ਵਿੱਚ ਬਹੁਤ ਸਾਰੇ ਲੋਕ ਚੱਲ ਕੇ ਆਏ ਹੋਏ ਸਨ। ਇਹ ਢਿੱਲਵਾਂ ਨਗਰ ਜਿਹੜਾ ਖਾਲਸਾ ਜੀ ਕੋਟ ਕਪੂਰੇ ਤੋਂ ਬਿਲਕੁਲ ਨਾਲ ਹੀ ਲੜਦਾ, ਥੋੜ੍ਹੀ ਜਿਹੀ ਦੂਰ ਹੈ। ਜਦੋਂ ਆਪਾਂ ਕੋਟਕਪੂਰੇ ਤੋਂ ਬਠਿੰਡੇ ਵੱਲ ਜਾਂਦੇ ਹਾਂ ਤਾਂ ਮੁੱਖ ਮਾਰਗ ਦੇ ਉੱਤੇ ਹੀ ਇਹ ਢਿੱਲਵਾਂ ਨਗਰ ਕੋਟਕਪੂਰੇ ਤੋਂ ਨਾਲ ਹੀ 2-3 ਮੀਲ ਹੋਵੇਗਾ ਸਾਰਾ। ਕੋਟਕਪੂਰਾ ਸ਼ਹਿਰ ਅੱਜ ਵੀ ਵੱਸਦਾ ਹੈ ਔਰ ਇਹ ਸ਼ਹਿਰ ਜਿਹੜਾ ਚੌਧਰੀ ਕਪੂਰੇ ਦੇ ਨਾਂ ਦੇ ਉੱਤੇ ਵਸਿਆ ਹੋਇਆ ਸੀ। ਸੋ ਇਸ ਇਲਾਕੇ ਦਾ ਮੁਖੀ ਚੌਧਰੀ ਕਪੂਰਾ ਸੀ ਔਰ ਇਹਦੇ ਕੋਲੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਮਾਛੀਵਾੜੇ ਦੇ ਜੰਗਲ ਤੋਂ ਬਾਅਦ ਆ ਕੇ ਟਿਕੇ ਸਨ ਕੁਝ ਦਿਨ। ਸਤਿਗੁਰੂ ਸਾਹਿਬ ਜੀ ਦੀ ਨੇ ਬੜੀ ਸੇਵਾ ਕੀਤੀ, ਸਤਿਗੁਰੂ ਜੀ ਨੂੰ ਘੋੜਾ ਵੀ ਭੇਟ ਕੀਤਾ। ਇਹਨੇ ਆਪਣਾ ਕਿਲ੍ਹਾ ਬਣਾਇਆ ਹੋਇਆ ਸੀ, ਕੋਟ ਨਾਮ ਕਿਲ੍ਹੇ ਦਾ ਹੀ ਹੈ। ਅੱਜ ਆਪਾਂ ਦੇਖਦੇ ਹਾਂ ਬਹੁਤ ਸਾਰੇ ਪਿੰਡਾਂ ਦੇ ਨਾਂ ਸ਼ਹਿਰਾਂ ਦੇ ਨਾਂ ਕੋਟ ਤੋਂ ਸ਼ੁਰੂ ਹੁੰਦੇ ਹੁੰਦੇ ਆ। ਇਹਦਾ ਮਤਲਬ ਉੱਥੇ ਕੋਈ ਨਾ ਕੋਈ ਛੋਟੀ ਮੋਟੀ ਪਹਿਲਾਂ ਰਿਆਸਤ ਰਹੀ ਹੋਵੇਗੀ ਤੇ ਉੱਥੇ ਕੋਟ ਕਿਲ੍ਹਾ ਵੀ ਬਣਿਆ ਹੋਣਾ, ਕਿਉਂਕਿ ਰਿਆਸਤਾਂ ਦੇ ਮਾਲਕ ਰਾਜੇ ਮਹਾਰਾਜੇ ਉਹ ਕਿਲ੍ਹਾ ਜ਼ਰੂਰ ਬਣਵਾਉਂਦੇ ਸਨ ਆਪਣੀ ਰੱਖਿਆ ਦੇ ਲਈ, ਤਾਂ ਕਿ ਬਾਹਰੋਂ ਕੋਈ ਦੁਸ਼ਮਣ ਛੇਤੀ ਕੀਤੇ ਹਮਲਾ ਨਾ ਕਰ ਸਕੇ। ਇਸ ਕਰਕੇ ਕਿਲ੍ਹੇ ਤਿਆਰ ਕਰਵਾਏ ਜਾਂਦੇ ਸਨ। ਇਹਨੇ ਕਪੂਰੇ ਨੇ ਵੀ ਆਪਣੇ ਨਗਰ ਦੇ ਵਿੱਚ ਕੋਟ ਉਸਾਰਿਆ ਹੋਇਆ ਸੀ, ਕਿਲ੍ਹਾ ਬਣਵਾਇਆ ਹੋਇਆ ਸੀ, ਇਸ ਕਰਕੇ ਇਹਨੂੰ ਕਹਿੰਦੇ ਆ ਕੋਟ ਕਪੂਰਾ। ਹੋਰ ਬਹੁਤ ਸਾਰੇ ਨਗਰ ਹੈ ਜਿਹਨਾਂ ਦੇ ਨਾਮ ਨਾਲ ਕੋਟ ਲੱਗਦਾ, ਕੋਟ ਸ਼ਮੀਰ ਹੈ, ਕੋਟ ਬਖਤੂ ਹੈ, ਇਸ ਪ੍ਰਕਾਰ ਕੋਟ ਕਰੋੜ ਕਲਾਂ, ਹੋਰ ਵੀ ਬਹੁਤ ਸਾਰੇ ਨਗਰ ਹੈ ਪੰਜਾਬ ਦੇ। ਤਾਂ ਤਕਰੀਬਨ ਥੋੜ੍ਹੇ ਜਿਹੇ ਪਿੰਡਾਂ ਬਾਅਦ ਕੋਈ ਨਾ ਕੋਈ ਕੋਟ ਵਾਲਾ ਪਿੰਡ ਆਉਂਦਾ, ਕਿਉਂਕਿ ਛੋਟੀਆਂ ਛੋਟੀਆਂ ਰਿਆਸਤਾਂ ਹੁੰਦੀਆਂ ਸਨ, ਛੋਟੇ ਛੋਟੇ ਚੌਧਰੀ ਰਾਜੇ, ਦੋ ਦੋ ਚਾਰ ਚਾਰ ਪਿੰਡਾਂ ਦੇ ਜਾਂ ਇੱਕੋ ਇੱਕ ਵੱਡੇ ਨਗਰ ਦਾ, ਇਸ ਤਰ੍ਹਾਂ ਹੁੰਦਾ ਸੀ।
इन्हें किला बनवाया होया सतगुरु जी की बड़ी सेवा की। कलगीधर पातशाह कह लगे कहने कपूरे आ जिहड़ा तेरा किला ना यह सानू वरतण नू दे देगा। महाराज की करना कहिंदे वजीदे दे दिल दे विच हाले भी जंग की इच्छा है। उन्हूं लगता है मैं कलगीधर पातशाह दे नाल जंग करके उन्हां दा नुकसान कर सकदा है। कहिंदे उहदी इच्छा पूरी करनी है जंग दी, असीं इत्थे जंग लड़ना चाहुंदे हां। क्योंकि महाराज नूं पता सी वी पिछों फौजां भेजियां होईयां। इह कपूरे ने डरदे मारे ने क्योंकि तुरकां दी जी हजूरी भी करदा सी ते महाराज दा सिख भी सी। कई वारी इस तरह भी हो जांदा है ਵੀ ਅਸੀਂ ਗੁਰੂ ਘਰ ਦੇ ਨਾਲ ਵੀ ਜੁੜੇ ਹੁੰਦੇ ਹਾਂ ਤਾਂ ਕਿਸੇ ਨਾ ਕਿਸੇ ਪਾਰਟੀ ਦੇ ਵੀ ਅਸੀਂ ਚੇਲੇ ਹੁੰਦੇ ਹਾਂ ਤੇ ਖੁੱਲ੍ਹ ਕੇ ਅਸੀਂ ਗੁਰੂ ਘਰ ਦੀ ਸੇਵਾ ਵਿੱਚ ਆ ਨਹੀਂ ਸਕਦੇ ਹੁੰਦੇ। ਇਹੀ ਕਪੂਰੇ ਦੀ ਹਾਲਤ ਸੀ। ਇਹ ਤੁਰਕਾਂ ਨਾਲ ਵੀ ਤੁਰਕਾਂ ਤੋਂ ਵੀ ਅੰਦਰੋਂ ਅੰਦਰੀ ਡਰਦਾ ਸੀ ਤੇ ਮਹਾਰਾਜ ਦਾ ਸਿੱਖ ਵੀ ਕਹਾਉਂਦਾ ਸੀ। ਇਹਨੇ ਜਵਾਬ ਦਿੱਤਾ, ਕਹਿਣ ਲੱਗਾ ਮਹਾਰਾਜ ਆਪ ਤਾਂ ਤੁਸੀਂ ਕਿਲਿਆਂ ਦੇ ਵਿੱਚ ਜੰਗ ਕਰਕੇ ਆਨੰਦਪੁਰ ਤੋਂ ਉਜੜੇ ਹੀ ਹੋ, ਆਪਣਾ ਆਨੰਦਪੁਰ ਉਜਾੜ ਲਿਆ, ਘਰ ਘਾਟ ਉਜਾੜ ਲਿਆ, ਹੁਣ ਮੈਨੂੰ ਵੀ ਉਜਾੜੋਗੇ, ਮੇਰਾ ਘਰ ਵੀ ਉਜਾੜਨਾ, ਇੱਥੇ ਜੰਗ ਲੜ ਕੇ। ਮਹਾਰਾਜ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਸ ਵੇਲੇ ਵਚਨ ਕੀਤੇ, ਕਹਿੰਦੇ ਕਪੂਰਿਆ ਗੁਰੂ ਘਰ ਨੂੰ ਉਜਾੜਨ ਵਾਲਾ ਕੌਣ ਜੰਮਿਆ? ਆਨੰਦਪੁਰ ਦੇ ਉਜੜਨ ਦੀਆਂ ਗੱਲਾਂ ਕਰਦਾ, ਆਨੰਦਪੁਰ ਤਾਂ ਵਸਦਾ ਰਸਦਾ ਰਹੇਗਾ। ਮੇਰੇ ਗੁਰੂ ਪਿਤਾ ਦਾ ਵਸਾਇਆ ਹੋਇਆ ਆਨੰਦਪੁਰ ਹੈ, ਆਨੰਦਪੁਰ ਸਾਹਿਬ ਹਮੇਸ਼ਾ ਵਸਦਾ ਰਸਦਾ ਰਹੇਗਾ। ਮੇਰਾ ਪਰਿਵਾਰ ਆ ਖਾਲਸਾ ਪਰਿਵਾਰ ਵੀ ਸਦਾ ਵਸਦਾ ਰਹੇਗਾ। ਗੁਰੂ ਨੂੰ ਕੋਈ ਉਜਾੜ ਸਕਦਾ? ਤੇ ਕਪੂਰਿਆ ਜਿਹੜਾ ਤੂੰ ਕਪੂਰਾ ਨੀ ਤੁਰਕਾਂ ਦਾ ਕਤੂਰਾ ਬਣਿਆ ਹੋਇਆ, ਜਿਹੜਾ ਤੂੰ ਕਤੂਰਾ ਬਣਿਆ ਹੋਇਆ ਨਾ ਤੁਰਕਾਂ ਦਾ, ਤੇਰੀ ਜੜ ਉਹੀ ਪੱਟਣਗੇ, ਤੈਨੂੰ ਫਾਹੇ ਲਾ ਕੇ ਮਾਰਨਗੇ, ਤੇਰੇ ਮੂੰਹ ਦੇ ਉੱਤੇ ਗੰਦਗੀ ਦਾ ਤੋਬਰਾ, ਖੇਹ ਦਾ ਤੋਬਰਾ ਚੜਾ ਕੇ ਤੇ ਐਉਂ ਤੇਰਾ ਅੰਤ ਕਰਨਗੇ, ਤੈਨੂੰ ਮਾਰ ਦੇਣਗੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਉਂ ਵਚਨ ਹੋਏ ਸੀ ਕਪੂਰੇ ਦੇ ਨਾਲ। ਮਹਾਰਾਜ ਨਾਰਾਜ਼ ਹੋ ਕੇ ਫਿਰ ਚਲੇ ਗਏ ਸਨ। ਫਿਰ ਗੁਰੂ ਮਹਾਰਾਜ ਨੇ ਜਿਹੜਾ ਮੁਕਤਸਰ ਦਾ ਜੰਗ ਲੜਿਆ ਨਾ ਖਦਰਾਣੇ ਦੀ ਢਾਬ ਦਾ, ਉਹ ਉੱਥੇ ਜਾ ਕੇ ਲੜਿਆ। ਮਹਾਰਾਜ ਨੂੰ ਪਤਾ ਸੀ ਪਿੱਛੋਂ ਫੌਜਾਂ ਚੜ੍ਹੀਆਂ ਆਉਂਦੀਆਂ, ਕਿਲ੍ਹਾ ਕੋਈ ਨਾ ਕੋਈ ਚਾਹੀਦਾ ਸੀ, ਪਰ ਉੱਥੇ ਰੜੇ ਮੈਦਾਨ ਹੀ ਟਿੱਬਿਆਂ ਦੇ ਵਿੱਚ ਸਿੰਘਾਂ ਨੇ ਫਿਰ ਜੰਗ ਕੀਤੀ। ਸਿਰਫ ਉੱਚਾ ਟਿੱਬਾ ਸੀ ਓਟ ਆਸਰੇ ਵਾਸਤੇ। ਉੱਥੇ ਮਹਾਨ ਜੰਗ ਜਿਹੜੀ ਮੁਕਤਸਰ ਦੀ ਜੰਗ, ਆਪਾਂ ਮਾਘੀ ਦੇ ਮੇਲੇ 'ਤੇ ਸ਼੍ਰੀ ਮੁਕਤਸਰ ਸਾਹਿਬ ਜਾਂਦੇ ਹਾਂ, ਉਸ ਯਾਦ ਵਿੱਚ ਉਹ ਜੰਗ ਉੱਥੇ ਹੋਈ ਹੈ। ਪਹਿਲਾਂ ਸਤਿਗੁਰੂ ਜੀ ਇਹ ਕੋਟ ਕਪੂਰੇ ਜੰਗ ਲੜਨਾ ਚਾਹੁੰਦੇ ਸੀ ਵੀ ਚਲੋ ਕਿਲ੍ਹਾ ਬਣਿਆ ਹੋਇਆ, ਸੁਰੱਖਿਆ ਦੇ ਪੱਖੋਂ ਠੀਕ ਹੈ। ਇਹਨੇ ਜਵਾਬ ਦਿੱਤਾ ਸੀ ਸਤਿਗੁਰੂ ਜੀ ਵਚਨ ਕਰ ਆਏ ਸੀ। ਇਹਦੇ ਕੋਲੋਂ ਵਚਨ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਢਿਲਵੀਂ ਨਗਰ ਆ ਗਏ ਸੀ। ਢਿਲਵਾਂ ਇਹ ਢਿਲਵੀਂ ਜਦੋਂ ਸਤਿਗੁਰੂ ਜੀ ਆਏ ਤਾਂ ਇੱਥੇ ਗੁਰੂ ਕੁਲ ਦੇ ਵਿੱਚੋਂ ਹੀ ਸੋਢੀਆਂ ਦੇ ਵਿੱਚੋਂ ਸੋਢੀ ਕੌਲ ਰਾਏ ਵਸਦਾ ਸੀ। ਇਹ ਸੋਢੀ ਕੌਲ ਰਾਏ ਕੌਣ ਸੀ? ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਡੇ ਭਰਾਤਾ ਬਾਬਾ ਪਿਰਥੀ ਚੰਦ, ਉਹਦਾ ਪੁੱਤਰ ਮਿਹਰਵਾਨ, ਉਸ ਦਾ ਪੁੱਤਰ ਅੱਗੇ ਹਰਜੀ, ਤੇ ਹਰਜੀ ਦਾ ਪੁੱਤਰ ਇਹ ਸੋਢੀ ਕੌਲ ਰਾਏ ਸੀ। ਤਿੰਨ ਭਰਾ ਸਨ ਇਹ। ਸੋ ਤਿੰਨੇ ਭਰਾਵਾਂ ਨੇ ਅਲੱਗ ਅਲੱਗ ਮਾਲਵੇ ਦੇ ਨਗਰਾਂ ਦੇ ਵਿੱਚ ਆ ਕੇ ਨਿਵਾਸ ਕੀਤਾ। ਤਕਰੀਬਨ 50 ਸਾਲ ਜਿਹੜਾ ਹਰਜੀ ਸੀ ਪਿਰਥੀ ਚੰਦ ਦੇ ਕੁਲ ਦੇ ਵਿੱਚੋਂ ਅੱਗੇ ਪੁੱਤਰ ਆਇਆ, ਇਹਨੇ ਹਰਿਮੰਦਰ ਸਾਹਿਬ ਦੀ ਸੇਵਾ ਕੀਤੀ। ਕਿਉਂਕਿ 6ਵੇਂ ਪਾਤਸ਼ਾਹ ਤੋਂ ਬਾਅਦ ਕੋਈ ਵੀ ਗੁਰੂ ਸਾਹਿਬ ਅੰਮ੍ਰਿਤਸਰ ਸਾਹਿਬ ਨਹੀਂ ਗਏ, ਤੁਹਾਨੂੰ ਪਤਾ ਇਤਿਹਾਸ ਦਾ। 7ਵੇਂ ਪਾਤਸ਼ਾਹ ਤੇ ਨਾ 8ਵੇਂ ਪਾਤਸ਼ਾਹ ਗਏ, 9ਵੇਂ ਪਾਤਸ਼ਾਹ ਗਏ, ਪਰ ਉੱਥੇ ਮਸੰਦਾਂ ਨੇ ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ, ਬਾਹਰੋਂ ਨਮਸਕਾਰ ਕਰਕੇ ਆ ਗਏ ਸਨ। ਔਰ 10ਵੇਂ ਪਾਤਸ਼ਾਹ ਜੀ ਤਾਂ ਬਿਲਕੁਲ ਵੀ ਅੰਮ੍ਰਿਤਸਰ ਸਾਹਿਬ ਨਹੀਂ ਗਏ ਸਰੀਰਕ ਰੂਪ ਦੇ ਵਿੱਚ, ਬਹੁਤੀ ਦੇਰ ਅਨੰਦਪੁਰ ਸਾਹਿਬ ਰਹੇ, ਫਿਰ ਬਾਅਦ ਵਿੱਚ ਮਾਲਵੇ ਵਿੱਚ ਰਹੇ,
ਪਹਿਲਾਂ ਬਚਪਨ ਪਟਨਾ ਸਾਹਿਬ ਦੇ ਵਿੱਚ ਬਤੀਤ ਹੋਇਆ ਔਰ ਅੰਤਮ ਸਮਾਂ ਸਰੀਰ ਦਾ ਸ੍ਰੀ ਹਜ਼ੂਰ ਸਾਹਿਬ ਦੀ ਧਰਤੀ ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦਾ ਬਤੀਤ ਹੋਇਆ। ਜਦੋਂ ਇਹ ਹਰਜੀ ਸਮਾ ਗਿਆ, ਚੜ੍ਹਾਈ ਕਰ ਗਿਆ, ਇਹਦੀ ਮੌਤ ਹੋ ਗਈ, ਉਸ ਤੋਂ ਬਾਅਦ ਇਹਦੇ ਤਿੰਨ ਪੁੱਤਰ ਜਿਹੜੇ ਸੀ ਗੁਰੂ ਘਰ ਦੀ ਮਾਇਆ ਨੂੰ ਵੰਡ ਵੰਡਾਰੇ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਝਗੜਾ ਹੋ ਗਿਆ, ਕਿਉਂਕਿ ਗੁਰੂ ਘਰ ਦੀ ਸਾਰੀ ਮਾਇਆ ਇਹੀ ਸਮਝਦੇ ਸੀ ਹਰਿਮੰਦਰ ਸਾਹਿਬ ਦੀ। ਵੱਡਾ ਨਿਰੰਜਣ ਰਾਏ ਸੀ ਜਿਹੜਾ ਉਹ ਉੱਥੋਂ ਉੱਠ ਕੇ ਅੰਮ੍ਰਿਤਸਰ ਸਾਹਿਬ ਤੋਂ ਆ ਭਵਾਨੀਗੜ੍ਹ ਦੇ ਕੋਲ, ਜਦੋਂ ਆਪਾਂ ਸੰਗਰੂਰ ਪਟਿਆਲਾ ਵਾਲੇ ਰੋਡ 'ਤੇ ਜਾਂਦੇ ਹਾਂ ਤਾਂ ਇੱਥੇ ਘਰਾਚੋ ਨਗਰ ਹੈ ਬਹੁਤ ਵੱਡਾ, ਉਹ ਉੱਥੇ ਜਾ ਕੇ ਵੱਸ ਗਿਆ ਸੀ। ਅੱਜ ਵੀ ਉਸ ਨਗਰ ਦੇ ਵਿੱਚ ਇਹਨਾਂ ਸੁੰਢੀਆਂ ਦੀਆਂ ਸਮਾਧਾਂ ਮੜੀਆਂ ਬਣੀਆਂ ਹੋਈਆਂ। ਦੂਜਾ ਜਿਹੜਾ ਸੀ ਹਰਗੋਪਾਲ, ਬਠਿੰਡੇ ਦੇ ਨੇੜੇ ਕੋਠਾ ਗੁਰੂ ਪਿੰਡ ਹੈ, ਉੱਥੇ ਜਾ ਕੇ ਵੱਸ ਗਿਆ ਸੀ। ਪਹਿਲਾਂ ਇਸ ਪਿੰਡ ਦਾ ਨਾਮ ਲੋਕ ਸੋਢੀਆਂ ਦੇ ਵਸਣ ਕਰਕੇ ਹਰਗੋਪਾਲ ਸੋਢੀ ਦੇ ਨਾਮ ਤੇ ਕੋਠੇ ਸੋਢੀਆਂ ਦੇ ਕਹਿੰਦੇ ਸੀ, ਪਰ ਦਸਵੇਂ ਪਾਤਸ਼ਾਹ ਜੀ ਨੇ ਜਦੋਂ ਉਸ ਵੇਲੇ ਉੱਥੇ ਜਾ ਕੇ ਇਲਾਕੇ ਵਿੱਚ ਧਰਤੀ ਨੂੰ ਤਾਰਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਪੁੱਛਦੇ ਆ, ਕਹਿੰਦੇ ਭਾਈ ਉਹ ਸਾਹਮਣੇ ਕਿਹੜਾ ਨਗਰ ਹੈ? ਸਿੱਖਾਂ ਨੇ ਦੱਸਿਆ ਮਹਾਰਾਜ ਇਹ ਕੋਠੇ ਸੋਢੀਆਂ ਦੇ ਆ। ਕਹਿੰਦੇ ਨਹੀਂ ਭਾਈ, ਕੋਠੇ ਸੋਢੀਆਂ ਦੇ ਨਹੀਂ, ਇਹ ਤਾਂ ਕੋਠੇ ਗੁਰੂ ਕੇ ਕਹਿਣਾ ਹੈ, ਕੋਠਾ ਗੁਰੂ ਨਗਰ। ਔਰ ਇਸੇ ਤਰ੍ਹਾਂ ਤੀਜਾ ਜਿਹੜਾ ਕਵਲ ਨੈਣ ਸੋਢੀ ਕੌਲ ਰਾਏ ਸੀ, ਉਹ ਆ ਕੇ ਇੱਥੇ ਢਿੱਲਵਾਂ ਵੱਸ ਗਿਆ ਸੀ ਤੇ ਚੌਧਰੀ ਕਪੂਰੇ ਵਰਗੇ ਜਿਹੜੇ ਉੱਥੋਂ ਦੇ ਇਲਾਕੇ ਦੇ ਰਾਜੇ ਸੀ ਇਹਦੇ ਸੇਵਾਦਾਰ ਸਨ, ਗੁਰੂ ਕੀ ਅੰਸ਼ਾਂ ਸਜਾਣ ਦੀ ਸੇਵਾ ਕਰਦੇ ਸੀ ਇਹਨਾਂ ਦੀ, ਇਹਨਾਂ ਦੇ ਸੇਵਾਦਾਰ ਸੀ, ਇਹਨਾਂ ਨਾਲ ਤਕੜੇ ਜੁੜੇ ਸੀ। ਤੇ ਇਹ ਜਿਹੜਾ ਸੋਢੀ ਕੌਲ ਰਾਏ ਸੀ ਸਾਧ ਸੰਗਤ ਜੀ, ਇਹ ਆਪਣੇ ਢਿੱਲਵਾਂ ਪਿੰਡ ਦੇ ਵਿੱਚ ਸਾਲਾਨਾ ਜੋੜ ਮੇਲਾ ਕਰਵਾਇਆ ਕਰਦਾ, ਜਿਵੇਂ ਪਿੰਡਾਂ ਵਿੱਚ ਮੇਲੇ ਲੱਗਦੇ ਆ ਨਾ, ਕਿਤੇ ਵਰਸੀ ਸਮਾਗਮ ਹੁੰਦੇ ਆ, ਕਿਤੇ ਵਿਸਾਖੀ ਮਨਾਈ ਜਾਂਦੀ ਹੈ, ਕਿਤੇ ਕੋਈ ਹੋਰ ਸਾਲਾਨਾ ਸਮਾਗਮ ਹੁੰਦਾ ਹੈ। ਸੋ ਇਸ ਤਰ੍ਹਾਂ ਇਹ ਜਿਹੜਾ ਸੋਢੀ ਕੌਲ ਰਾਏ ਸੀ ਇਹ ਢਿੱਲਵਾਂ ਨਗਰ ਦੇ ਵਿੱਚ ਮੇਲਾ ਕਰਾਉਂਦਾ, ਇਹ ਮੇਲੇ ਦੇ ਵਿੱਚ ਬਹੁਤ ਸਾਰੇ ਲੋਕ ਆਉਂਦੇ ਤੇ ਇਸ ਮੇਲੇ ਦੇ ਵਿੱਚ ਦੱਸਣ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲ ਬੈਠੇ ਜਿਹੜੇ ਸਿੱਖ ਦੱਸ ਰਹੇ ਹੈ, ਕਹਿੰਦੇ ਮਹਾਰਾਜ ਢਿੱਲਵਾਂ ਪਿੰਡ ਦੇ ਵਿੱਚ ਮੇਲਾ ਲਾਇਆ ਹੋਇਆ ਸੀ ਸੋਢੀਆਂ ਨੇ ਤੇ ਉਸ ਮੇਲੇ ਦੇ ਵਿੱਚ ਕਪੂਰਾ ਵੀ ਚੱਲ ਕੇ ਆਇਆ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਪੂਰੇ ਦੇ ਕੋਲੋਂ ਆਏ ਨਾ, ਉਹਨੇ ਕਿਲਾ ਦੇਣ ਤੋਂ ਨਾ ਕਰ ਦਿੱਤੀ, ਮਨਾ ਕਰ ਦਿੱਤਾ, ਸਤਿਗੁਰੂ ਜੀ ਢਿੱਲਵਾਂ ਪਿੰਡ ਗਏ ਇਹ ਸੋਢੀ ਕੌਲ ਰਾਏ ਦੇ ਕੋਲ। ਕਹਿੰਦਾ ਮਹਾਰਾਜ ਜਾਏ ਕਪੂਰੇ ਕੋਲ, ਚੰਗੀ ਸੇਵਾ ਕੀਤੀ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਭਾਈ ਅਸੀਂ ਤਾਂ ਕਪੂਰੇ ਦੀਆਂ ਜੜ੍ਹਾਂ ਪੱਟ ਆਏ। ਕਹਿੰਦਾ ਮਹਾਰਾਜ ਕਪੂਰੇ ਦੀਆਂ ਜੜ੍ਹਾਂ ਕੋਈ ਕਿਵੇਂ ਪੱਟ ਸਕਦਾ ਹੈ, ਕਿਉਂਕਿ ਉਹਦਾ ਚੇਲਾ ਸੀ ਕਪੂਰਾ। ਕਹਿੰਦਾ ਉਹਦੀਆਂ ਜੜ੍ਹਾਂ ਤਾਂ ਮੇਰੇ ਪੇਟ ਵਿੱਚ ਹੈ, ਜਿਹੜਾ ਕੋਈ ਮੇਰਾ ਪੇਟ ਪਾੜੂ ਉਹੀ ਉਹਦੀਆਂ ਜੜ੍ਹਾਂ ਪੱਟ ਸਕਦਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਸੋਢੀ ਕੌਲ ਰਾਏ ਪਰਵਾਹ ਨਾ ਕਰ, ਕਹਿੰਦੇ ਉਹ ਕਪੂਰਾ ਹੀ ਤੇਰਾ ਪੇਟ ਪਾੜੂਗਾ ਤੇ ਤੂੰ ਆਪ ਉਹਦੀਆਂ ਜੜ੍ਹਾਂ ਆਪਣੇ ਪੇਟ ਚੋਂ ਪੱਟੇਗਾ। ਇਹ ਹੁਣ ਅੱਗੇ ਆਪਾਂ ਨੂੰ ਪਤਾ ਲੱਗੇਗਾ ਵੀ ਕਿਵੇਂ ਜੜ੍ਹਾਂ ਪੱਟੀਆਂ ਜਾਂਦੀਆਂ, ਕਿਉਂਕਿ ਇਹਦੇ ਪੋਤਰੇ ਸੀ ਜਿਹੜੇ ਸੋਢੀ ਕੌਲ ਰਾਏ ਦੇ, ਇਹ ਕਪੂਰੇ ਵਰਗਿਆਂ ਨੇ ਆਪਸੀ ਸ਼ਰੀਕੇਬਾਜ਼ੀ ਦੀ ਲੜਾਈ ਦੇ ਵਿੱਚ ਉਹਨਾਂ ਦੇ ਗੋਲੀਆਂ ਮਾਰਤੀਆਂ ਸੀ, ਦੋ ਪੋਤਰੇ ਮਾਰ ਦਿੱਤੇ ਸੀ। ਤੇ ਜਦੋਂ ਭਾਈ ਕਿਸੇ ਦਾ ਹੱਸਦਾ ਵੱਸਦਾ ਪਰਿਵਾਰ ਉੱਜੜ ਜਾਵੇ, ਨੌਜਵਾਨ ਬੱਚੇ ਪੋਤੇ ਕਿਸੇ ਦਾਦੇ ਦੇ ਚੜ੍ਹਾਈ ਕਰ ਜਾਣ ਤੇ ਉਹਦੀਆਂ ਜੜ੍ਹਾਂ ਹੀ ਪੱਟੀਆਂ ਜਾਂਦੀਆਂ, ਉਹਦਾ ਪੇਟ ਹੀ ਪਾੜਿਆ ਜਾਂਦਾ, ਉਹਦਾ ਪੇਟ ਹੀ ਪਾਟ ਗਿਆ। ਸੋ ਇਸ ਤਰੀਕੇ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਵਚਨ ਕੀਤੇ ਸਨ ਪਹਿਲਾਂ ਹੀ, ਉਹ ਸਤਿਗੁਰੂ ਜੀ ਦੇ ਵਚਨ ਹੀ ਫਲੀਭੂਤ ਹੋਏ ਆ। ਹੁਣ ਇਹ ਦੱਸਣ ਵਾਲੀ ਸੰਗਤ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲ ਬੈਠੇ ਆ ਜਿਹੜੇ ਸਿੱਖ ਭਾਈ ਡੱਲੇ ਦੇ ਪੁੱਛਣ ਤੇ ਦੱਸ ਰਹੇ ਆ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਭਾਈ ਡੱਲਾ ਜੀ ਉੱਥੇ
ਢਿਲਵਾਂ ਪਿੰਡ ਦੇ ਵਿੱਚ ਸੋਢੀ ਕੌਲ ਰਾਜ ਦੇ ਨਗਰ ਵਿੱਚ ਮੇਲਾ ਲੱਗਿਆ ਹੋਇਆ ਸੀ ਤੇ ਜਿਹੜਾ ਸੋਢੀ ਕੌਲ ਰਾਜ ਸੀ ਉਹ ਮੰਜੀ ਡਾਹ ਕੇ ਬਹਿੰਦਾ ਸੀ ਕਿਉਂਕਿ ਅੱਗੇ ਗੁਰੂ ਪਰੰਪਰਾ ਨੂੰ ਮੰਨਦੇ ਸੀ ਨਾ ਮੰਨਦੇ ਨਹੀਂ ਸੀ ਨਾ ਇਹ ਆਪਣੇ ਆਪ ਨੂੰ ਗੁਰੂ ਕਹਾਉਂਦੇ ਸੀ ਵੀ ਅਸੀਂ ਸੋਢੀਆਂ ਵਿੱਚੋਂ ਆਏ ਅਸੀਂ ਗੁਰੂ ਕੁਲ ਵਿੱਚ ਅਸੀਂ ਵੀ ਪੂਜਣ ਯੋਗ ਹਾਂ ਸੋ ਇਹ ਮੰਜੀ ਡਾਹ ਕੇ ਉੱਥੇ ਆਪਣੀ ਮੰਜੀ ਲਾ ਕੇ ਪੂਜਾ ਕਰਵਾ ਰਿਹਾ ਸੀ ਇਹ ਬੈਠਾ ਉੱਥੇ ਬਹਿੰਦਾ ਹੈ ਤੇ ਬਹੁਤ ਸਾਰੇ ਲੋਕ ਆ ਕੇ ਇਹਨੂੰ ਭੇਟਾਵਾਂ ਚੜਾਉਂਦੇ ਹਨ ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਬੈਠਾ ਆਪਣੀ ਪੂਜਾ ਕਰਾ ਰਿਹਾ ਸੀ ਮੇਲਾ ਲੱਗਿਆ ਹੋਇਆ ਸੀ ਢਿਲਵਾਂ ਨਗਰ ਵਿੱਚ ਉੱਥੇ ਕਪੂਰਾ ਚੌਧਰੀ ਵੀ ਆਪਣੇ ਨਾਮ ਲਸ਼ਕਰ ਸਮੇਤ ਚਲਿਆ ਗਿਆ ਤੇ ਇਸ ਨੇ ਆਪਣੇ ਨਾਲ ਬਹੁਤ ਸਾਰੇ ਸੂਰਮੇ ਆਪਣਾ ਸੰਗ ਆਪਣਾ ਦਲ ਨਾਲ ਲਿਆ ਹੋਇਆ ਹੈ ਤੇ ਬਰਗਾੜੀ ਨਗਰ ਜਿਹੜਾ ਅੱਜ ਕੱਲ੍ਹ ਤਾਂ 2015 ਤੋਂ ਬਾਅਦ ਆਪਾਂ ਨੂੰ ਸਾਰਿਆਂ ਨੂੰ ਇਸ ਨਗਰ ਦਾ ਨਾਮ ਪਤਾ ਚੱਲ ਗਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਬੇਅਦਬੀ ਦੀ ਬਹੁਤ ਵੱਡੀ ਘਟਨਾ ਉੱਥੇ ਵਾਪਰੀ ਸੀ ਔਰ ਜਿਸ ਦਾ ਇਨਸਾਫ ਸਾਨੂੰ ਸਿੱਖਾਂ ਨੂੰ ਅੱਜ ਤੱਕ ਨਹੀਂ ਮਿਲਿਆ ਨਾ ਤਾਂ ਉਸ ਵੇਲੇ ਦੀਆਂ ਸਰਕਾਰਾਂ ਨੇ ਕੋਈ ਧਿਆਨ ਦਿੱਤਾ ਸਿੱਖਾਂ ਨੂੰ ਇਨਸਾਫ ਦਿਵਾਉਣ ਦੇ ਵੱਲ ਜਿਹੜੀਆਂ ਖਬਰਾਂ ਆ ਰਹੀਆਂ ਚਰਚਾ ਹੈ ਲੋਕਾਂ ਦੇ ਵਿੱਚ ਉਹ ਇਹ ਹੈ ਕਿ ਇਨਸਾਫ ਦੇਣ ਦੀ ਬਜਾਏ ਉਸ ਵਕਤ ਦੀਆਂ ਸਿੱਖ ਕਹਾਉਣ ਵਾਲੀਆਂ ਸਰਕਾਰਾਂ ਨੇ ਜਿਹੜੇ ਬੰਦਿਆਂ ਦੇ ਉੱਤੇ ਸ਼ੱਕ ਸੀ ਜਾਂ ਜਿਹੜੇ ਦੋਸ਼ੀ ਮੰਨੇ ਜਾਂਦੇ ਆ ਉਹਨਾਂ ਦਾ ਪੱਖ ਪੂਰਿਆ ਉਹਨਾਂ ਦਾ ਬਚਾਅ ਕੀਤਾ ਔਰ ਇਸੇ ਤਰ੍ਹਾਂ ਹੀ ਉਹ ਜਿਹੜਾ ਬਰਗਾੜੀ ਨਗਰ ਹੈ ਉੱਥੇ ਬਹੁਤ ਵੱਡਾ ਮੋਰਚਾ ਖਾਲਸਾ ਪੰਥ ਦਾ ਕਿੰਨਾ ਲੰਮਾ ਸਮਾਂ ਲੱਗਿਆ ਰਿਹਾ ਜਿਸ ਕਾਰਨ ਤਕਰੀਬਨ ਪੰਜਾਬ ਕੀ ਦੇਸ਼ਾਂ ਵਿਦੇਸ਼ਾਂ ਤੋਂ ਹਰ ਪੰਥ ਦਰਦੀ ਨੇ ਉਸ ਜਗ੍ਹਾ ਜਾ ਕੇ ਹਾਜ਼ਰੀ ਭਰੀ ਹੈ ਇਸ ਕਰਕੇ ਬਰਗਾੜੀ ਨਗਰ ਅੱਜ ਕਿਸੇ ਜਾਣਕਾਰੀ ਦਾ ਮੁਤਾਜ ਨਹੀਂ ਹੈ ਸਭ ਨੂੰ ਪਤਾ ਇਹ ਜਿਹੜਾ ਬਰਗਾੜੀ ਨਗਰ ਹੈ ਇੱਥੇ ਕਪੂਰੇ ਦੇ ਸ਼ਰੀਕੇ ਵਾਲੇ ਲੋਕ ਰਹਿੰਦੇ ਸੀ ਇਹਦਾ ਭਤੀਜਾ ਰਹਿੰਦਾ ਸੀ ਤੇ ਪਿੱਛੇ ਕਪੂਰੇ ਨੇ ਆਪਸੀ ਲਾਗ ਡਾਟ ਦੇ ਵਿੱਚ ਕੋਈ ਇਹਨਾਂ ਦਾ ਬੰਦਾ ਮਾਰ ਦਿੱਤਾ ਸੀ ਇਸ ਕਰਕੇ ਇਹਨਾਂ ਦੀ ਆਪਸ ਵਿੱਚ ਲੱਗਦੀ ਬਹੁਤ ਸੀ ਬੜਾ ਇਹਨਾਂ ਦਾ ਵੈਰ ਸੀ ਆਪਸ ਦੇ ਵਿੱਚ ਸੋ ਇਹ ਜਿਹੜੇ ਬਰਗਾੜੀ ਨਗਰ ਵਾਲੇ ਕਪੂਰੇ ਦੇ ਵੈਰੀ ਹੈ ਕਪੂਰੇ ਨਾਲ ਵੈਰ ਰੱਖਣ ਵਾਲੇ ਇਹਦੇ ਸ਼ਰੀਕੇ ਵਾਲੇ ਉਹ ਲੋਕ ਵੀ ਇਸ ਮੇਲੇ ਵਿੱਚ ਆਏ ਉਹ ਸ਼ਰੀਕਾ ਸੀ ਉਹ ਕਬੀਲਾ ਸੀ ਇਹ ਇਹਨਾਂ ਬਰਾੜਾਂ ਦੇ ਵਿੱਚੋਂ ਹੀ ਜਿਨ੍ਹਾਂ ਦਾ ਇੱਕ ਬੰਦਾ ਪਹਿਲਾਂ ਮਾਰਿਆ ਸੀ ਕਪੂਰੇ ਨੇ ਉਹ ਵੀ ਚੱਲ ਕੇ ਮੇਲੇ ਵਿੱਚ ਆਏ ਹਾਂ ਜਿਨ੍ਹਾਂ ਨੂੰ ਬਹੁਤ ਔਖਾ ਕੀਤਾ ਸੀ ਇਹ ਬੜਾ ਇਹਨਾਂ ਵਿੱਚ ਪਾੜਾ ਪਿਆ ਸੀ ਕਤਲ ਹੋਣ ਕਰਕੇ ਤੇ ਦੁਬਾਰਾ ਇਹਨਾਂ ਦਾ ਮੇਲ ਮਿਲਾਪ ਨਹੀਂ ਸੀ ਕੋਈ ਤੇ ਮੇਲਿਆਂ ਵਿੱਚ ਆਮ ਹੀ ਆਪਾਂ ਦੇਖਦੇ ਹਾਂ ਜਾ ਕੇ ਲੋਕ ਸ਼ਰਾਬਾਂ ਪੀਂਦੇ ਹੈ ਨੱਚਦੇ ਟੱਪਦੇ ਹੈ ਜਿਹੜੇ ਆਮ ਮੇਲੇ ਲੱਗਦੇ ਹੁੰਦੇ ਹੈ ਤੇ ਇਹ ਮੇਲੇ ਦੇ ਵਿੱਚ ਵੀ ਦੋਵੇਂ ਧਿਰਾਂ ਨੇ ਰੱਜ ਕੇ ਸ਼ਰਾਬ ਕਬਾਬ ਉਡਾਇਆ ਤੇ ਜਦੋਂ ਬੰਦਾ ਸ਼ਰਾਬ ਪੀ ਲੈਂਦਾ ਨਾ ਤੇ ਆਪਾਂ ਨੂੰ ਪਤਾ ਹੈ ਵੀ ਉਹ ਪਿਛਲੀਆਂ ਗੱਲਾਂ ਬਹੁਤ ਚੇਤੇ ਕਰਦਾ ਉਦੋਂ ਮੌਕੇ ਤੇ ਉਹਨੂੰ ਭਾਵੇਂ ਨਾ ਪਤਾ ਲੱਗੇ ਮੈਂ ਕਿੱਥੇ ਬੈਠਾ ਕੀ ਕਰ ਰਿਹਾ ਇਹ ਤਾਂ ਚਲੋ ਸ਼ਰਾਬ ਪੀਣ ਵਾਲੇ ਹੀ ਜਾਣਨ ਵੀ ਉਹਨਾਂ ਨੂੰ ਪਤਾ ਲੱਗਦਾ ਹੁੰਦਾ ਕਿ ਨਹੀਂ ਉਹਨਾਂ ਦੇ ਘਟਨਾਵਾਂ ਨੂੰ ਦੱਸਣ ਦੇ ਮੁਤਾਬਕ ਜਾਂ ਜਿਹੜੀਆਂ ਆਪਾਂ ਸੁਣਦੇ ਹਾਂ ਵੀ ਮੈਨੂੰ ਤਾਂ ਪਤਾ ਨਹੀਂ ਲੱਗਿਆ ਜੀ ਨਸ਼ਾ ਕੀਤਾ ਹੋਇਆ ਸੀ ਉਹਦੇ ਮੁਤਾਬਕ ਕਹਿ ਰਹੇ ਪਿਛਲੀਆਂ ਗੱਲਾਂ ਚੇਤੇ ਕਰਦੇ ਆ ਦੋਵੇਂ ਧਿਰਾਂ ਨੇ ਸ਼ਰਾਬ ਪੀ ਲਈ ਤੇ ਪਿਛਲਾ ਜਿਹੜਾ ਵੈਰ ਵਿਰੋਧ ਸੀ ਪਿਛਲੇ ਕਤਲ ਹੋਏ ਆਪਸੀ ਲੜਾਈ ਹੋਈ ਉਹਨਾਂ ਗੱਲਾਂ ਨੂੰ ਚੇਤੇ ਕਰ ਲਿਆ ਇਹਨਾਂ ਨੇ ਪਹਿਲਾਂ ਤਾਂ ਇਹਨਾਂ ਨੇ ਆਪਸ ਵਿੱਚ ਬਕਵਾਦ ਕੀਤਾ ਗਾਲੀ ਗਲੋਚ ਕੀਤਾ ਇੱਕ ਦੂਜੇ ਨੂੰ ਗਾਲਾਂ ਕੱਢੀਆਂ ਉਸ ਵੇਲੇ ਆਪਸ ਵਿੱਚ ਇੱਕ ਦੂਜੇ ਨੂੰ ਗੰਦੀਆਂ ਮੰਦੀਆਂ ਗਾਲਾਂ ਕੱਢੀਆਂ ਇਹਨਾਂ ਨੇ
ਦੋਮਾ ਤੇਰਾ ਦੇ ਵਿੱਚ ਬਹੁਤ ਵੱਡੀ ਈਰਖਾ ਸ਼ੁਰੂ ਹੋ ਗਈ। ਦੋਵੇਂ ਪਾਸਿਆਂ ਤੋਂ ਲੜਾਈ ਇੰਨੀ ਵੱਧ ਗਈ ਵੀ ਉੱਥੇ ਕਿਰਪਾਨਾਂ ਚੱਲ ਪਈਆਂ, ਬੰਦੂਕਾਂ ਚੱਲ ਪਈਆਂ, ਸ਼ਾਸਤਰ ਚੱਲ ਪਏ ਦੋਵੇਂ ਪਾਸਿਆਂ ਤੋਂ। ਬਹੁਤ ਸਾਰੀਆਂ ਜਵਾਲਾ ਬਵਣੀ ਨਾਮ ਹੈ ਬੰਦੂਕ ਦਾ, ਜਿਹਦੇ ਵਿੱਚੋਂ ਜਵਾਲਾ ਨਿਕਲਦੀ ਹੈ, ਅੱਗ ਨਿਕਲਦੀ ਹੈ। ਬਹੁਤ ਸਾਰੀਆਂ ਗੋਲੀਆਂ ਚਲਾਈਆਂ ਦੋਵਾਂ ਧਿਰਾਂ ਨੇ, ਇੰਨੀ ਲੜਾਈ ਮੱਚ ਪਈ ਵੀ ਦੋਵੇਂ ਪਾਸਿਆਂ ਦੇ ਬਹੁਤ ਸਾਰੇ ਬੰਦੇ ਮਰ ਗਏ ਇਹਨਾਂ ਬਰਾੜਾਂ ਜੱਟਾਂ ਦੇ। ਜਦੋਂ ਸਾਹਿਬ ਰਾਏ ਸੋਢੀ ਨੇ, ਕੌਲ ਰਾਏ ਸੋਢੀ ਨੇ ਦੇਖਿਆ ਵੀ ਆਹ ਤਾਂ ਬਖੇੜਾ ਹੀ ਖੜਾ ਹੋ ਗਿਆ, ਮੈਂ ਤਾਂ ਮੇਲਾ ਲਵਾਇਆ ਆਪਣੀ ਪੂਜਾ ਕਰਾਉਣ ਵਾਸਤੇ, ਹੁਣ ਦੋ ਧਿਰਾਂ ਦੀ ਲੜਾਈ ਹੋ ਰਹੀ ਹੈ, ਉਹਨੂੰ ਆਪਣੀ ਪੂਜਾ ਦੀ ਪਈ ਹੈ। ਕਹਿੰਦਾ ਵੀ ਆਹ ਤਾਂ ਬਖੇੜਾ ਝਗੜਾ ਹੀ ਵੱਡਾ ਖੜਾ ਹੋ ਗਿਆ, ਇਹ ਤਾਂ ਕੰਮ ਵਿਗੜ ਗਿਆ, ਸਾਰਾ ਜਿਹੜਾ ਮੇਲਾ ਇਹ ਸਾਰਾ ਖਿੰਡ ਪੁੱਟ ਗਿਆ, ਲੋਕ ਤਰਾਸ ਦੇ ਵਿੱਚ ਡਰ ਦੇ ਵਿੱਚ ਆ ਕੇ ਡਰਦੇ ਹੋਏ ਖਿੰਡ ਗਏ ਹਨ। ਤਾਂ ਉਸ ਵੇਲੇ ਅਭੈ ਰਾਮ ਇਹਦਾ ਪੁੱਤਰ ਹੈ ਸੋਢੀ ਕੌਲ ਰਾਏ ਦਾ, ਤੇ ਉਹਦਾ ਨੰਦਨ ਅੱਗੇ ਪੁੱਤਰ ਹੈ ਸ੍ਰੀ ਰਾਮ, ਉਹ ਅੱਗੇ ਆਇਆ। ਇਹਨੇ ਆਪਣੇ ਪੁੱਤੇ ਨੂੰ, ਆਪਣੇ ਪੁੱਤਰ ਦੇ ਲੜਕੇ ਅਭੈ ਰਾਮ ਦੇ ਲੜਕੇ ਸ੍ਰੀ ਰਾਮ ਨੂੰ ਉਸ ਵੇਲੇ ਭੇਜਿਆ ਕਿ ਉਹਨਾਂ ਦੀ ਇਹ ਲੜਾਈ ਨੂੰ ਰੋਕ ਜਾ ਕੇ, ਉਹਨੇ ਜਾ ਕੇ ਦੋਵੇਂ ਧਿਰਾਂ ਨੂੰ ਜਾ ਕੇ ਤਾੜਨਾ ਕੀਤੀ, ਤਰਜਨ ਕੀਤਾ ਦੋਵਾਂ ਨੂੰ ਤਾੜ ਕੇ, ਕਦੇ ਉਹਨਾਂ ਨੂੰ ਘੂਰਦਾ, ਕਦੇ ਦੂਜਿਆਂ ਨੂੰ ਘੂਰਦਾ ਵੀ ਤੁਸੀਂ ਹਟ ਜਾਓ, ਕਾਹਨੂੰ ਲੜਾਈ ਕਰੀ ਜਾਂਦੇ ਹੋ, ਮੇਲਾ ਚੰਗਾ ਭਲਾ ਲੱਗਿਆ ਹੋਇਆ। ਦੋਵੇਂ ਧਿਰਾਂ ਨੂੰ ਤਾੜਨਾ ਕਰਕੇ ਹਟਾਇਆ, ਕਹਿੰਦਾ ਤੁਸੀਂ ਗੁਰੂ ਘਰ ਵਿੱਚ ਆ ਕੇ ਕਿਵੇਂ ਜੰਗ ਮਚਾ ਰੱਖੀ ਹੈ, ਕਹਿੰਦਾ ਮਿਲ ਕੇ ਜਾਓ ਇੱਥੋਂ, ਆਪੋ ਆਪਣੇ ਘਰਾਂ ਨੂੰ ਜਾਓ ਤੇ ਆਪੋ ਆਪਣੇ ਘਰੀ ਜਾ ਕੇ ਲੜੋ, ਇੱਥੇ ਕਿਉਂ ਲੜਾਈ ਕਰ ਰਹੇ ਹੋ, ਹਟ ਜਾਓ ਇੱਥੇ, ਕਿਉਂ ਇੱਥੇ ਧੂਮ ਮਚਾ ਰੱਖੀ ਹੈ, ਕਿਉਂ ਇੱਥੇ ਲੜਾਈ ਝਗੜਾ ਪਾ ਰੱਖਿਆ ਹੈ, ਇੱਧਰ ਉੱਧਰ ਜਾਂਦਾ, ਕਦੇ ਇੱਧਰਲੇ ਧੜੇ ਕੋਲੇ ਜਾਂਦਾ, ਕਦੇ ਉੱਧਰਲੇ ਕੋਲੇ, ਕਦੇ ਮਿੰਤਾਂ ਨਾਲ ਮਰਾਉਂਦਾ, ਕਦੇ ਤਾੜਨਾ ਕਰਕੇ ਉਹਨਾਂ ਨੂੰ ਲੜਾਈ ਤੋਂ ਰੋਕ ਰਿਹਾ ਹੈ। ਪਰ ਇਹ ਦੋਵੇਂ ਧਿਰਾਂ ਨੇ ਸ਼ਰਾਬ ਪੀਤੀ ਹੋਈ ਸੀ, ਸ਼ਰਾਬੀ ਹੋਏ ਸੀ, ਦੋਵੇਂ ਧਿਰਾਂ ਦੀ ਆਪਸ ਵਿੱਚ ਦੁਸ਼ਮਣੀ ਹੈ ਤੇ ਮੱਤ ਵੀ ਮਾਰੀ ਗਈ ਸ਼ਰਾਬ ਪੀ ਕੇ ਦੋਵਾਂ ਧਿਰਾਂ ਦੀ। ਇਹਨਾਂ ਨੇ ਕੀ ਕੀਤਾ, ਇਹਨਾਂ ਨੂੰ ਪਤਾ ਹੀ ਨਾ ਲੱਗਿਆ ਵੀ ਇਹ ਸ਼ਾਇਦ ਦੂਜੀ ਧਿਰ ਦਾ ਬੰਦਾ ਹੁੰਦਾ, ਕਪੂਰੇ ਦੇ ਬੰਦਿਆਂ ਨੇ ਸੇਧ ਲੈ ਕੇ, ਤਾਕ ਲੈ ਕੇ ਨਾ ਗੋਲੀ ਚਲਾ ਦਿੱਤੀ। ਉਸ ਵੇਲੇ ਸੋਢੀ ਕੌਲ ਰਾਏ ਦਾ ਪੁੱਤਰ ਜਿਹੜਾ ਸ੍ਰੀ ਰਾਮ ਹਟਾਉਣ ਵਾਸਤੇ ਗਿਆ ਸੀ ਉਹਨੂੰ ਮਾਰ ਸੁੱਟਿਆ ਉੱਥੇ। ਜਦੋਂ ਆਹ ਖਬਰ ਸੁਣੀ ਵੀ ਸੋਢੀ ਕੌਲ ਰਾਏ ਦਾ ਪੋਤਾ ਮਾਰਿਆ ਗਿਆ, ਅਭੈ ਰਾਮ ਦਾ ਪੁੱਤ ਮਾਰਿਆ ਗਿਆ, ਤਾਂ ਉਸ ਵੇਲੇ ਲੋਕ ਦੌੜ ਕੇ ਗਏ, ਭੱਜ ਕੇ ਗਏ ਜਾ ਕੇ ਖਬਰ ਦੱਸੀ, ਤੇ ਇਹ ਸੋਢੀ ਕੌਲ ਰਾਏ ਦੇ ਪੋਤੇ ਨੂੰ ਮਰੇ ਹੋਏ ਨੂੰ ਉੱਥੋਂ ਚੱਕ ਲਿਆਂਦਾ ਤੇ ਚੱਕ ਕੇ ਲੈ ਗਏ ਸੰਸਕਾਰ ਵਾਸਤੇ। ਹੋਰ ਜਿਹੜੇ ਸੋਢੀ ਸੀ ਸੋਢੀਆਂ ਦੇ ਪਰਿਵਾਰ ਵਿੱਚੋਂ, ਉਹ ਗੁੱਸਾ ਖਾ ਕੇ ਗੁੱਸੇ ਨਾਲ ਭਰੇ ਪੀਤੇ ਉੱਥੇ ਗਏ, ਗਾਲਾਂ ਕੱਢਣ ਲੱਗ ਪਏ, ਦੋਵੇਂ ਧਿਰਾਂ ਨੂੰ ਤਕੜੀ ਤਾੜਨਾ ਕਰਕੇ ਰੋਕਣ ਲੱਗ ਪਏ। ਉਸ ਤੋਂ ਬਾਅਦ ਇੱਧਰ ਸ੍ਰੀ ਰਾਮ ਜਿਹੜਾ ਪੋਤਾ ਸੀ ਸੋਢੀ ਕੌਲ ਰਾਏ ਦਾ, ਉਸ ਨੂੰ ਸੰਸਕਾਰਨ ਲੱਗੇ, ਉਹਦਾ ਅੰਤਮ ਸੰਸਕਾਰ ਕਰਨ ਲੱਗੇ। ਬਹੁਤ ਦੁਖੀ ਹੋਇਆ ਜਿਹੜਾ ਕੌਲ ਰਾਏ ਹੈ, ਇਹ ਚਿਖਾ ਦੇ ਕੋਲ ਖੜਾ ਹੈ, ਜਦੋਂ ਸੰਸਕਾਰ ਕਰਨ ਲੱਗੇ, ਚੰਡਾ ਲਾਉਣ ਲੱਗੇ ਨਾ ਚਿਖਾ ਨੂੰ, ਉਹਨੇ ਰੋਕ ਦਿੱਤਾ ਸੋਢੀ ਕੌਲ ਰਾਏ, ਕਹਿੰਦਾ ਖੜ ਜਾਓ ਸੰਸਕਾਰ ਨਾ ਕਰੋ, ਕਹਿੰਦਾ ਇਹਦਾ ਰੁਕ ਜਾਓ ਕੁਝ ਦੇਰ, ਸੰਸਕਾਰ ਨਾ ਕਰੋ, ਅਗਨੀ ਪ੍ਰਚੰਡ ਨਾ ਕਰੋ ਚਿਖਾ ਨੂੰ, ਕਹਿੰਦਾ ਮੈਨੂੰ ਮਹਿਸੂਸ ਹੋ ਰਿਹਾ ਵੀ ਕੋਈ ਹੋਰ ਵੱਡਾ ਨੁਕਸਾਨ ਹੋਣ ਵਾਲਾ,
कोई होर वड्डा विघन पै रहा है, इउं विचार आ रही है। कहिंदा मेरे शरीर नूं ना तत्ती तत्ती हवा लग रही है, तत्ती वा लग रही है कोई, ते उधर जिहड़े गुरु मारे आ जट आ इत्थे बराड, ये गुरु मारे ये जंग करनों नहीं हटदे। देखो मेरा परिवार हटाउण गया सी इहनां नूं लड़दिआं नूं, पर इन्हां ने तां बहुत वड्डा बखेड़ा बहुत वड्डा झगड़ा मिलके खड़ा कर लिया, और आपसी तां इन्हां दा झगड़ा बखेड़ा हैगा ही सी, आ साडे वास्ते भी कंडे बीज दित्ते, मेरा पोता मार दित्ता। इन्ने नूं एक बंदा होर दौड़दा होया भज्या होया इन्हां दे कोल आया जिथे संस्कार करन लगे हन, सोढ़ी कौल राय नूं जिहड़ी गल कोई महसूस हो रही सी, तत्ती वा लग रही सी इहनूं, कोई इह अपशगन मन्निया गया। सो इहनूं जिहड़ा इह अपशगन हुंदा लगदा सी तां आ के बंदे ने भज के आ के इहदे कोले दुखी समाचार दस्सिया, दुख दी गल दस्सी, कहिण लगा कि श्री राम दा छोटा भरा जिहड़ा प्रजापत है, क्योंकि ये सोढ़ी कौल राय के पुत्र अभय राम के अगे चार पुत्र सी, उन्होंने दो इत्थे मारे जाते दो रह जाते। सो कहते जिहड़ा अभय राम का दूजा पुत्र ते श्री राम का भरा है प्रजापत, कहिंदा सोढ़ी कौल राय जी तुहाडे दूजे पोते नूं भी उत्थे गोली लग गई ते मौके ते ही मारिया गया। जदों आ खबर सुनी नाल दी नाल महाराज दे वचन भी चेते आए होणगे ना वी तेरा पेट एक चौधरी कपूरा ही पाड़ूगा, हुण दादे दे दो पोते नौजवान चढ़ाई करके ते पेट तां पाड़ ही गया, पेट पाड़िया गया उहदा पेट पाट गया। उस वेले बड़ा दुखी होया ते जाके दूजे पोते दी लाश भी उठा लिया, सारे सोढ़ियां ने बड़ा दुख पाया, दोवें पोत्यां दा सोढ़ी कौल राय दिआं दा श्री राम दा ते इहदा प्रजापत दा इकट्ठिआं दा संस्कार कीता। उस वेले जिहड़ा अभय राम सी ना सोढ़ी कौल राय दा पुत, उहने उस वेले कपूरे चौधरी नूं इहनां बराड़ां जट्टां नूं श्राप दे दित्ता, कहिंदा ओए कपूरिया मेरे तैं दो पुत मार दित्ते, कहिंदे इस पाप दा फल तैनूं इस तरां दा मिलेगा, ते जिहड़ा पूर्वला श्राप दसवें पातशाह तैनूं पहलां दे गए आ जदों तूं उहनां नूं किला नहीं सी दित्ता ओह भी पूरा होवेगा। कहिंदा तूं तुरकां दे हत्थों मरेगा ते फाहा दे के मारनगे तैनूं फाहा लै के मरेगा, जिवें महाराज वचन करके गए आ ना दसवें पातशाह ओह वचन पूरे होणगे, तैनूं फाहे लाउण तों पहलां गंदगी दा तोबड़ा खेह दा तोबड़ा तेरे मूंह ते चढ़ाउणगे, मरन वेले तूं इउं दुख पावेंगा। कहिंदे मेरे श्राप दे नाल कहिंदे तेरियां जड़ां पुटियां जाणगियां, तेरी कुल नाश हो जावेगी। सो भाई जिहड़ा ये श्राप दित्ता ना सोढ़ी कौल राय दे पुत ने एक कपूरे नूं, ते ये श्राप जिहड़ा पहला दसवें पातशाह ने दिता सी, इहने महाराज दे श्राप वाले वचन ही दोहराए आ वी जिहड़ा दसवें पातशाह तैनूं श्राप दे के गए आ ना उह श्राप पूरा होऊगा, ते इस तरह फिर ये चौधरी कपूरे दीआं जड़ां एक वारी उखड़ गईआं। एक बार कहिंदा तूं खत्म हो जाऊगा तेरा खानदान सारा, सो ये श्राप किवें पूरा हुंदा ये आपां कल दे दीवान दे विच अगे कथा जिवें आएगी वह आपां सरवण करांगे।
ਅੱਜ ਦੀ ਕਥਾ ਵਿਚਾਰ ਦੌਰਾਨ ਹੋਈਆਂ ਬਿਆੰਤ ਭੁੱਲਾਂ ਦੀ ਸਮੂਹ ਸੰਗਤਾਂ ਨੇ ਖਿਮਾ ਬਖਸ਼ਿਸ਼ ਕਰਨੀ। ਗਰੀਬ ਨਵਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਜਿਨ੍ਹਾਂ ਸੰਗਤਾਂ ਨੇ ਹਾਜ਼ਰੀ ਭਰੀ ਹੈ, ਸੁਣਿਆ ਹੋਇਆ ਗੁਰੂ ਉਪਦੇਸ਼ ਸਭ ਦੇ ਮਨਾਂ ਵਿੱਚ ਵਸੇ, ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਬੇਨਤੀ ਹੈ ਭਾਈ, ਜਦੋਂ ਕੋਈ ਬੱਚੇ ਵਾਲੀ ਬੀਬੀ ਬਹਿੰਦੀ ਹੈ ਨਾ, ਤੇ ਆਪ ਹੀ ਬੇਨਤੀ ਕਰਦਿਆ ਕਰੋ ਕਿ ਪਿਛਲੇ ਪਾਸੇ ਬੈਠ ਜਾਣ, ਅਗਾਂਹ ਫਿਰ ਸੰਗਤ ਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਹੁੰਦੀ ਹੈ, ਡਿਸਟਰਬੈਂਸ ਹੁੰਦੀ ਹੈ, ਵਾਰ ਵਾਰ ਬੋਲਣ ਦੇ ਨਾਲ ਧਿਆਨ ਉਖੜਦਾ ਹੈ। ਇਸ ਕਰਕੇ ਸੰਗਤ ਜਿਹੜੇ ਰੋਜ਼ ਦੇ ਜੁੜਨ ਵਾਲੇ ਗੁਰਮੁਖ ਹੈ, ਆਪ ਆਪਣਾ ਫਰਜ਼ ਸਮਝ ਕੇ ਇਕਾਗਰਤਾ ਬਣਾਈ ਰੱਖਣ ਦੀ ਜ਼ਿੰਮੇਵਾਰੀ ਲੈ ਲਿਆ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਆਓ ਸਮਾਪਤੀ ਦੀਆਂ ਤੁਕਾਂ ਪੜ੍ਹ ਕੇ ਗੁਰਫਤਿਹ ਗਜਾਵਾਂਗੇ। ਫਿਰ ਸਾਰਿਆਂ ਨੇ ਅਰਦਾਸ ਵਿੱਚ ਸ਼ਾਮਿਲ ਹੋਣ ਦੀ ਕਿਰਪਾ ਕਰਨੀ ਜੀ। ਸਗਰੀ ਇੱਕ ਬਾਰੀ।